ਅਮਰੀਕਾ ਦੇ ਨਵੇਂ ਬਣੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕਿਹਾ ਕਿ ਉਹ ਅਮਰੀਕਾ ਵਾਸੀਆਂ ਦੇ ਲਈ ਕੁਝ ਕਮਾਲ ਕਰਨਗੇ। ਉਹਨਾਂ ਮੁਤਾਬਕ ਉਹ ਟੈਕਸ, ਇਮੀਗ੍ਰੇਸ਼ਨ ਅਤੇ ਹੈਲਥ ਕੇਅਰ ਤੇ ਸਭ ਤੋਂ ਵੱਧ ਕੰਮ ਕਰਨਗੇ ਅਤੇ ਅਮਰੀਕੀਆਂ ਦੇ ਲਈ ਬਿਹਤਰ ਸੇਵਾਵਾਂ ਪ੍ਰਦਾਨ ਕਰਨਗੇ। ਹਾਊਸ ਆਫ ਰੀਪ੍ਰੈਜੈਂਟੇਟਿਵਸ ਦੇ ਸਪੀਕਰ ਪੌਲ ਰਾਇਨ ਨੇ ਵੀ ਟਰੰਪ 'ਚ ਵਿਸ਼ਵਾਸ ਜਤਾਇਆ। ਉਹਨਾਂ ਨੇ ਕਿਹਾ ਕਿ ਟਰੰਪ ਅਮਰੀਕਾ ਦੇ ਲਈ ਕਮਾਲ ਦਾ ਕੰਮ ਕਰਨਗੇ। ਡੋਨਾਲਡ ਟਰੰਪ ਨੇ ਬਰਾਕ ਓਬਾਮਾ ਦੇ ਨਾਲ ਵੀ ਮੀਟਿੰਗ ਕਰ ਲਈ ਹੈ। ਓਬਾਮਾ ਉਹਨਾਂ ਨੂੰ ਜਲਦੀ ਹੀ ਸਾਰੇ ਮਸਲਿਆਂ 'ਤੇ ਗੱਲਬਾਤ ਕਰਨ ਦੇ ਬਾਅਦ ਟ੍ਰਾਂਜ਼ੀਸ਼ਨ ਦੇ ਦੇਣਗੇ। ਉਧਰ ਦੂਜੇ ਪਾਸੇ ਟਰੰਪ ਦੇ ਖਿਲਾਫ ਪੂਰੇ ਅਮਰੀਕਾ 'ਚ ਪ੍ਰਦਰਸ਼ਨ ਹੋ ਰਹੇ ਨੇ। ਵਿਦਿਆਰਥੀਆਂ ਵੱਲੋਂ ਚੁਣੇ ਗਏ ਇਸ ਰਾਸ਼ਟਰਪਤੀ ਨੂੰ ਰਾਸ਼ਟਰਪਤੀ ਮੰਨਣ ਤੋਂ ਇਨਕਾਰ ਕੀਤਾ ਜਾ ਰਿਹਾ ਹੈ। ਦੱਸਣਾ ਬਣਦਾ ਕਿ ਹਿਲੇਰੀ ਕਲਿੰਟਨ ਦਾ ਵੋਟ ਸ਼ੇਅਰ ਟਰੰਪ ਦੇ ਨਾਲੋਂ ਜ਼ਿਆਦਾ ਹੈ ਅਤੇ ਉਹਨਾਂ ਨੂੰ ਟਰੰਪ ਨਾਲੋਂ 2 ਲੱਖ ਵੱਧ ਵੋਟਾਂ ਪਈਆਂ ਨੇ। ਪਰ ਡੈਮੋਕਰੇਟਸ ਹੋਰ ਸਟੇਟਾਂ 'ਚ ਰਿਪਬਲਿਕਨ ਦੇ ਮੁਕਾਬਲੇ ਘੱਟ ਸੀਟਾਂ ਜਿੱਤੇ ਨੇ, ਜਿਸ ਦੇ ਕਾਰਨ ਲੋਕਾਂ ਵੱਲੋਂ ਹਿਲੇਰੀ ਨੂੰ ਟਰੰਪ ਨਾਲੋਂ ਵੱਧ ਵੋਟਾਂ ਪਾਉਣ ਦੇ ਬਾਵਜੂਦ ਵੀ ਉਹ ਰਾਸ਼ਟਰਪਤੀ ਨਹੀਂ ਬਣ ਸਕੀ। ਨਿਊਜ਼ ਡੈਸਕ ਤੋਂ ਗੁਰਪ੍ਰੀਤ ਭੁੱਲਰ, ਬਿਊਰੋ ਰਿਪੋਰਟ, ਪੰਜਾਬ ਨਿਊਜ਼।